ਟੌਪ 8 ਐਟ 8 ਪ੍ਰੋਗਰਾਮ ਦੇ ਵਿੱਚ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਕੁਝ ਖਾਸ ਮਹਿਮਾਨਾਂ ਦੇ ਨਾਲ, ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਵੀ ਕਰਵਾਈਏ, ਜਿੱਥੇ ਦਿਨ ਭਰ ਦੀਆਂ 8 ਚੋਣਵੀਆਂ ਖਬਰਾਂ, ਹੈੱਡ ਨਿਊਜ਼ ਤੁਹਾਡੇ ਨਾਲ ਅਸੀਂ ਡਿਟੇਲ ਸਾਂਝੀਆਂ ਕਰਦੇ ਹਾਂ। ਉੱਥੇ ਅਸੀਂ ਕੁਝ ਖਾਸ ਮਹਿਮਾਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਅੱਜ ਦੇ ਸਾਡੇ ਬੜੇ ਖਾਸ ਮਹਿਮਾਨ ਨਵਦੀਪ ਬੈਂਸ, ਜਿਹੜੇ ਸਾਡੇ ਫਾਰਮਰ ਮਿਨਿਸਟਰ ਨੇ, ਔਰ ਨਵਦੀਪ ਹੋਰਾਂ ਨੇ ਕੁਝ ਮਹੀਨੇ ਪਹਿਲਾਂ ਜਦੋਂ ਇਹ ਐਲਾਨ ਕੀਤਾ ਸੀ ਕਿ ਉਹ ਮੰਤਰੀ ਪਦ ਤੋਂ ਅਸਤੀਫਾ ਦੇ ਰਹੇ ਹੈ, ਕੈਬਨਿਟ ਤੋਂ ਅਸਤੀਫਾ ਦੇ ਰਹੇ ਹੈ, ਸਭ ਨੂੰ ਬਹੁਤ ਹੀ ਹੈਰਾਨਗੀ ਹੋਈ ਸੀ ਇਸ ਗੱਲ ਨੂੰ ਲੈ ਕੇ। ਔਰ ਉਸ ਤੋਂ ਬਾਅਦ ਨਵਦੀਪ ਹੋਰਾਂ ਨੇ ਖੁਦ ਆ ਕੇ ਮੀਡੀਆ ਦੇ ਵਿੱਚ ਇਹ ਗੱਲ ਕਲੀਅਰ ਕੀਤੀ ਸੀ ਕਿ ਅਸਲ ਦੇ ਵਿੱਚ ਉਹ ਆਪਣੇ ਪਰਿਵਾਰ ਨੂੰ ਸਮਾਂ ਦੇਣਾ ਚਾਹੁੰਦੇ ਹੈ, ਇਸ ਕਰਕੇ ਉਹਨਾਂ ਨੇ ਇਹ ਏਡਾ ਵੱਡਾ ਫੈਸਲਾ ਲਿਆ। ਨੋ ਡਾਊਟ ਮੀਡੀਆ ਦੇ ਕੁਝ ਹਲਕਿਆਂ ਦੇ ਵਿੱਚ ਇਹਦੇ ਬਾਰੇ ਸਵਾਲ ਵੀ ਉੱਠੇ, ਲੇਕਿਨ ਨਵਦੀਪ ਹੋਰਾਂ ਨੇ ਜੋ ਗੱਲ ਕਲੀਅਰ ਕੀਤੀ ਸੀ ਕਿ ਕਾਰਨ ਸਿਰਫ ਔਰ ਸਿਰਫ ਇਹ ਹੈ ਕਿ ਮੈਂ ਆਪਣੇ ਪਰਿਵਾਰ ਨੂੰ ਸਮਾਂ ਦੇਣਾ ਚਾਹੁੰਦਾ, ਜੋ ਮੈਂ ਨਹੀਂ ਸੀ ਦੇ ਪਾ ਰਿਹਾ। ਉਦੋਂ ਵੀ ਸਾਨੂੰ ਇਸ ਗੱਲ ਦਾ ਯਕੀਨ ਸੀ ਕਿ ਨਵਦੀਪ ਹੋਰੀ ਇੰਨੇ ਜ਼ਿਆਦਾ ਪਾਰਟੀ ਦੇ ਵਿੱਚ ਐਕਟਿਵਲੀ ਇਨਵੋਲਵਡ ਨੇ, ਇੰਨੀਆਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੈ, ਤਾਂ ਕੋਈ ਨਾ ਕੋਈ ਜ਼ਿੰਮੇਵਾਰੀ ਐਸੀ ਜ਼ਰੂਰ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਮਿਲੇਗੀ। ਲੇਕਿਨ ਫੈਸਲਾ ਫਿਰ ਉਹਨਾਂ ਦਾ ਹੀ ਹੋਏਗਾ। ਤਾਂ ਤੁਸੀਂ ਸੁਣ ਹੀ ਲਿਆ ਹੋਏਗਾ ਖਬਰਾਂ ਦੇ ਵਿੱਚ ਕਿ ਉਹਨਾਂ ਨੂੰ ਬਹੁਤ ਹੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਕੋ ਚੇਅਰ ਨੇ ਉਹ ਹੁਣ ਲਿਬਰਲ ਪਾਰਟੀ ਦੀ ਇਲੈਕਸ਼ਨ ਕੰਪੇਨ ਕਮੇਟੀ ਦੇ, ਔਰ ਮੈਲਨੀ ਜੌਲੀ ਜਿਹੜੇ ਉਹਨਾਂ ਦੇ ਨਾਲ ਕੋ ਚੇਅਰ ਨੇ, ਉਹ ਵੀ ਬੜੇ ਹੀ ਐਕਸਪੀਰੀਅੰਸਡ ਨੇ। ਤਾਂ ਇਹ ਸਪੀਅਰ ਹੈਡ ਕਰਨਗੇ ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਲੈਕਸ਼ਨ ਹੁੰਦੇ ਆ। ਤੇ ਇਲੈਕਸ਼ਨ ਕਦੋਂ ਹੁੰਦੇ ਆ, ਨਹੀਂ ਹੁੰਦੇ, ਇਹ ਤਾਂ ਹਜੇ ਇੱਕ ਬੜਾ ਵੱਡਾ ਸਵਾਲ ਹੈ। ਲੇਕਿਨ ਲਿਬਰਲ ਪਾਰਟੀ ਦੀ ਹੁਣੇ ਹੀ ਜਿਹੜੀ ਕਨਵੈਨਸ਼ਨ ਖਤਮ ਹੋਈ ਹੈ, ਔਰ ਉਹਦੇ ਨਾਲ ਨਵਦੀਪ ਹੋਰਾਂ ਨੂੰ ਐਡੀ ਵੱਡੀ ਜ਼ਿੰਮੇਵਾਰੀ ਜਿਹੜੀ ਮਿਲੀ ਹੈ, ਇਹਦੇ ਬਾਰੇ ਕਰਦੇ ਹਾਂ ਉਹਨਾਂ ਨਾਲ ਇੱਕ ਸੰਖੇਪ 'ਚ ਗੱਲਬਾਤ। ਨਵਦੀਪ, ਤੁਹਾਡਾ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਜੀ, ਤੇ ਸਾਰੇ ਲਿਸਨਰਸ ਨੂੰ ਮੇਰੇ ਵੱਲੋਂ ਜੀ। ਜਿੰਨੀ ਤੁਹਾਡੀ ਕਾਬਲੀਅਤ ਹੈ, ਜਿੰਨਾ ਤੁਹਾਡਾ ਤਜਰਬਾ ਹੈ, ਔਰ ਜਿੰਨੇ ਤੁਸੀਂ ਇਨਵੋਲਵ ਹੋ ਆਪਣੀ ਪਾਰਟੀ ਦੇ ਅਫੇਅਰਸ ਦੇ ਵਿੱਚ, ਔਰ ਪਾਰਟੀਕੂਲਰਲੀ ਹਾਊ ਕਲੋਜ਼ ਯੂ ਆਰ ਟੂ ਦਾ ਲੀਡਰ ਆਫ ਦਾ ਪਾਰਟੀ, ਲੱਗਦਾ ਨਹੀਂ ਸੀ ਕਿ ਤੁਹਾਨੂੰ ਉਹਨਾਂ ਨੇ ਵਿਹਲਿਆਂ ਰਹਿਣ ਦੇਣਾ ਹੈ। ਤਾਂ ਆਫਟਰ ਸ਼ਾਰਟ ਬ੍ਰੇਕ ਯੂ ਆਰ ਬੈਕ ਇਨ ਐਕਸ਼ਨ। ਹਾਂਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਜੀ। ਪ੍ਰਾਈਮ ਮਿਨਿਸਟਰ ਆਸਕਡ ਮੀ ਟੂ ਬੀ ਦ ਨੈਸ਼ਨਲ ਕੈਂਪੇਨ ਕੋ-ਚੇਅਰ। ਇਟਸ ਅ ਬਿਗ ਆਨਰ। ਐਂਡ ਤੁਸੀਂ ਮੈਂਸ਼ਨ ਕੀਤਾ ਹੈ ਕਿ ਆਈ ਐਮ ਵੈਰੀ ਸਪੋਰਟਿਵ ਆਫ ਦ ਲਿਬਰਲ ਪਾਰਟੀ। ਐਂਡ ਸਾਨੂੰ ਪਤਾ ਹੈ ਕਿ ਮਿਨੋਰਿਟੀ ਗਵਰਨਮੈਂਟ ਦੇ ਵਿੱਚ ਕਿਸੇ ਵੇਲੇ ਵੀ ਇਲੈਕਸ਼ਨ ਹੋ ਸਕਦੀ ਹੈ, ਸੋ ਵੀ ਨੀਡ ਟੂ ਬੀ ਪ੍ਰੀਪੇਅਰਡ। ਬਟ ਆਫ ਕੋਰਸ ਪੈਂਡੈਮਿਕ ਦੇ ਵਿੱਚ ਲੋਕਾਂ ਨੂੰ ਆਪਣੇ ਸਿਹਤ ਬਾਰੇ ਫਿਕਰ ਆ, ਕੰਮਾਂ ਕਾਰਾਂ ਬਾਰੇ ਫਿਕਰ ਆ, ਐਂਡ ਸੋ ਪੀਪਲਸ ਹੈਲਥ and economic prosperity is the number one priority. So that's what we're focused on. But in a minority government, you never know. So we need to be prepared as well. ਨਵਦੀਪ ਬੈਂਸ ਹੋਰੀ ਸਾਡੇ ਨਾਲ ਗੱਲਬਾਤ ਕਰ ਰਹੇ ਆ ਕਿ ਇਲੈਕਸ਼ਨ ਜਿਹੜੇ ਆ ਉਹ ਹੋ ਸਕਦੇ ਕਿ ਨਹੀਂ ਹੋ ਸਕਦੇ, ਕਦੋਂ ਹੋ ਸਕਦੇ ਆ, ਤੇ ਪ੍ਰੈਡਿਕਟ ਕਰਨਾ ਮੁਸ਼ਕਿਲ ਹੈ। ਨਵਦੀਪ, ਹੁਣ ਤੇ NDP ਲੀਡਰ ਜਗਮੀਤ ਹੋਰਾਂ ਨੇ ਵੀ ਇਹ ਗੱਲ ਮੰਨ ਲਈ ਹੈ ਕਿ ਯੈਸ, ਇਲੈਕਸ਼ਨਸ ਆਰ ਪੋਸੀਬਲ। ਬਜਟ ਪੇਸ਼ ਹੋਣਾ ਹੈ, ਬਜਟ ਤੋਂ ਬਾਅਦ ਬਹੁਤ ਵੱਡੇ ਇਸ ਗੱਲ ਦੇ ਚਾਂਸਿਸ ਹੋਣਗੇ ਕਿ ਜੇ ਆਪੋਜੀਸ਼ਨ ਪਾਰਟੀਆਂ ਨੇ ਬਜਟ ਨੂੰ ਸਪੋਰਟ ਨਹੀਂ ਕੀਤਾ, ਔਰ ਅਗਰ ਸਰਕਾਰ ਬਜਟ ਪਾਸ ਨਹੀਂ ਕਰਵਾ ਸਕੀ, ਸਰਕਾਰ ਡਿੱਗਦੀ ਹੈ, ਤੇ ਇਲੈਕਸ਼ਨ ਤੇ ਹੋਣੇ ਹੀ ਹੋਣੇ ਹੈ। ਇਹ ਸਾਡੀ ਡੈਮੋਕ੍ਰੇਸੀ ਦਾ ਸਿਸਟਮ ਹੈ ਇੱਥੋਂ ਦਾ। ਪਰ ਇੰਡੀਕੇਸ਼ਨਸ ਆਰ ਕਮਿੰਗ ਕਿ ਇਲੈਕਸ਼ਨ ਆ ਸਕਦੇ ਹੈ। ਕੀ ਮਹਿਸੂਸ ਕਰਦੇ ਹੋ ਜੇ ਇਸ ਤਰ੍ਹਾਂ ਹੁੰਦਾ ਹੈ? ਤੇ ਜੂਨ, ਜੁਲਾਈ, ਅਗਸਤ, ਸੈਪਟੰਬਰ, ਵੈਨ ਵੀ ਕੈਨ ਐਕਸਪੈਕਟ ਦੈਨ ਇਲੈਕਸ਼ਨ? ਸੋ ਇਟਸ ਟਫ ਟੂ ਸੇ। ਹਾਂ, ਬਿਲਕੁਲ ਜੀ, ਇਟਸ ਟਫ ਟੂ ਸੇ ਕਦੋਂ ਇਲੈਕਸ਼ਨ ਹੋਣੀ ਆ। ਜਿੱਦਾਂ ਤੁਸੀਂ ਮੈਂਸ਼ਨ ਕੀਤਾ, ਅਸੀਂ ਮਿਨੋਰਿਟੀ ਗਵਰਨਮੈਂਟ ਦੇ ਵਿੱਚ ਆ। ਦੈਟ ਮੀਨਸ ਦੀ ਆਪੋਜੀਸ਼ਨ ਪਾਰਟੀਜ਼ ਕੰਟਰੋਲ ਅ ਲੋਟ ਆਫ ਦਾ ਟਾਈਮਿੰਗ। ਜੇ ਉਹ ਰਲ ਮਿਲ ਕੇ ਇਕੱਠੇ ਹੋ ਕੇ ਬਜਟ ਦੇ ਖਿਲਾਫ ਜਾਂ ਕੋਈ ਵੀ ਕਾਨਫਰੰਸ ਵੋਟ ਦੇ ਖਿਲਾਫ ਵੋਟ ਪਾਉਂਦੇ ਆ, that can trigger an election. So the opposition really decides the timing. ਸਾਡਾ ਤਾਂ ਇੱਕੋ ਹੀ ਨਿਸ਼ਾਨਾ ਹੈ ਕਿ ਅਸੀਂ ਪੈਂਡੈਮਿਕ ਦੇ ਦੌਰਾਨ ਦੇ ਵਿੱਚ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਤਾਂ ਬਿਜ਼ਨਸਿਸ ਦੀ ਮਦਦ ਕੀਤੀ ਆ। ਅਸੀਂ ਬਜਟ ਵੀ ਪੇਸ਼ ਕਰ ਰਹੇ ਹਾਂ ਟੂ ਡੈਮੋਨਸਟ੍ਰੇਟ ਅਸੀਂ ਇਹ ਪੈਂਡੈਮਿਕ ਤੋਂ ਬਾਹਰ ਕਿੱਦਾਂ ਨਿਕਲਣਾ। ਹਾਊ ਵੀ ਗੋਇੰ ਟੂ ਹੈਵ ਅ ਲੌਂਗ ਟਰਮ ਇਕਨੋਮਿਕ ਗਰੋਥ ਪਲਾਨ ਟੂ ਹੈਲਪ ਕ੍ਰੀਏਟ ਜੌਬਸ, ਹੈਲਪ ਸਪੋਰਟ ਕਮਿਊਨਿਟੀਜ਼, ਹੈਲਪ ਸਪੋਰਟ ਫੈਮਲੀਜ਼। ਸੋ ਅਸੀਂ ਉੱਤੇ ਫੋਕਸ ਰਹਿਣਾ ਆ। ਇੰਡੀਪੈਂਡੈਂਟ ਕਰਦਾ ਆਪੋਜੀਸ਼ਨ ਕੀ ਚਾਹੁੰਦੀ ਆ, ਬਟ ਮਿਨੋਰਿਟੀ ਗਵਰਨਮੈਂਟ 'ਚ ਐਨੀ ਟਾਈਮ ਇਲੈਕਸ਼ਨ ਕਾਲ ਹੋ ਸਕਦੀ ਆ। ਐਂਡ ਸੋ ਇਲੈਕਸ਼ਨ ਰੈਡੀਨੈਸ ਵੀ ਬਹੁਤ ਜ਼ਰੂਰੀ ਆ। ਸੋ ਜਿਹੜਾ ਸਾਡਾ ਕਨਵੈਨਸ਼ਨ ਹੋਇਆ ਹੁਣੇ, ਆਪਣਾ ਪੋਲਿਸੀ ਕਨਵੈਨਸ਼ਨ, we talked a lot about policy, but we also talked a lot about election readiness as well. Okay. More or less, Liberal Party ਕਿੰਨੀ ਕੁ ਤਿਆਰ ਹੈ ਇਲੈਕਸ਼ਨ ਲਈ? ਕੈਂਡੀਡੇਟਸ ਦੀ ਚੋਣ ਹੋ ਚੁੱਕੀ ਹੈ। How much prepared is the party if election happens in next few months? So ਆਪਣੇ ਵੱਲੋਂ ਜਿਹੜਾ ਆਪਣੇ ਹੈਗੇ, we have a very strong team and we have 154 member of parliaments. 1/3 of those
are women. And so we're very proud of that. And we know we can do better. And so we're out there actively recruiting candidates. We have 133 nominations completed so far. There's 338 riding, so kafi haje kam rehanda hai. But each and every single day and week, we are building momentum. On fundraising, we're in a position to run a fully financed campaign federally, and riding levels they ਅਸੀਂ ਕਾਫੀ aggressively work ਕਰਦੇ ਹਾਂ to support local candidates. And then when it comes to our platform, Mona Fortier, who is a minister as well, along with Terry Dogood, are working on our platform. So budget ਦੇ ਵਿੱਚ ਵੀ ideas ਹੋ ਗਏ, but overall ਅਸੀਂ platform ਦੀ ਵੀ ਤਿਆਰੀ ਕਰ ਰਹੇ ਹਾਂ. So to answer your question, we have the team in place, we're building the team, we have the financial resources, and we have the plan. ਤੁਸੀਂ ਕਾਫੀ ਇਲੈਕਸ਼ਨ ਲੜਿਆ ਹੁਣ ਤੱਕ, ਔਰ ਇਹ ਇਲੈਕਸ਼ਨ ਜਿਹੜੇ ਹੁਣ ਹੋਣ ਜਾ ਰਹੇ ਹੈ, ਕਿਉਂਕਿ ਹਜੇ ਵੀ ਅਸੀਂ ਪੈਂਡੈਮਿਕ ਦੇ ਵਿੱਚ ਹੀ ਹਾਂ, ਜਦ ਤੱਕ ਅਸੀਂ ਫੁੱਲੀ ਹਰਡ ਕਮਿਊਨਿਟੀ ਨਹੀਂ ਬਣਾ ਲੈਂਦੇ, ਐਵਰੀਬਾਡੀ ਇਜ਼ ਨਾਟ ਵੈਕਸੀਨੇਟਡ, ਅਸੀਂ ਕਹਿ ਨਹੀਂ ਸਕਦੇ ਕਿ ਅਸੀਂ ਇਸ ਪੈਂਡੈਮਿਕ ਤੋਂ ਬਚ ਗਏ ਹਾਂ। ਕਿਸ ਤਰ੍ਹਾਂ ਦੇ ਇਲੈਕਸ਼ਨ ਨੂੰ ਫੋਰਕਾਸਟ ਕਰ ਰਹੇ ਹੋ, ਕਿਸ ਤਰ੍ਹਾਂ ਹੋਣਗੇ ਇਸ ਵਾਰ ਦੇ ਇਲੈਕਸ਼ਨ? So public safety and the health of people is number one priority. ਕੋਈ ਵੀ ਜਿਹੜਾ campaign ਹੋਊਗਾ must respect the local health authorities. ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ that we are still dealing with the pandemic, we're dealing with vaccinations, and so we don't know when this election will be. But no matter when it takes place, we cannot and should not compromise on the health of and the well-being of Canadians. So that will be the number one priority, is that we have a campaign that respects the health processes and protocols that are in place. And ਜਿੱਦਾਂ ਤੁਸੀਂ notice ਕੀਤਾ, ਹੁਣ ਵੀ ਅਸੀਂ ਗੱਲਬਾਤ ਕਰਦੇ ਆ, I'm not live in studio. We're doing a lot of our work virtually. And so this campaign is going to focus a lot on a virtual format. A lot of digital technologies will be used. A lot of telephone predictive dialing technologies will be developed. So these are the kind of techniques that will be used more, and there'll be less door knocking, if at all, because we want to respect social distancing rules. We want to respect the local health authorities and what they have to say with regards to the limiting the movement of people. ਲਾਸਟ ਫਿਊ ਮੰਥਸ ਤੋਂ ਜਿਹੜੇ ਪੋਲ ਸਰਵੇ ਨਵਦੀਪ ਆ ਰਹੇ ਆ, ਉਹਨਾਂ ਦੇ ਵਿੱਚ ਕਲੀਅਰ ਕੱਟ ਲਿਬਰਲ ਪਾਰਟੀ ਕਾਫੀ ਵੱਡੇ ਮਾਰਜਨ ਨਾਲ ਅੱਗੇ ਨਜ਼ਰ ਆ ਰਹੀ ਹੈ ਸੋ ਫਾਰ। ਇਹ ਲੱਗਦਾ ਹੈ ਕਿ ਮਾਈਨੋਰਟੀ ਸਰਕਾਰ ਦੁਆਰਾ ਈਜ਼ੀਲੀ ਬਣਾ ਸਕੇਗੀ ਲਿਬਰਲ ਪਾਰਟੀ, ਜਾਂ ਮੈਜੋਰਟੀ ਵੀ ਹਾਸਲ ਕਰ ਸਕਦੀ ਹੈ, ਇਹ ਵੀ ਪੋਸੀਬਿਲਿਟੀ ਦੱਸੀ ਜਾ ਰਹੀ ਹੈ ਸਰਵੇਜ਼ ਦੇ ਵਿੱਚ। ਲੇਕਿਨ ਜਿੱਥੇ ਪ੍ਰਾਈਮ ਮਿਨਿਸਟਰ ਨੇ ਬੜਾ ਅੱਛਾ ਕੰਮ ਕੀਤਾ ਹੈ, ਬੜੀਆਂ ਵੱਡੀਆਂ ਪੈਕੇਜਸ ਦਿੱਤੇ ਹੈ, ਹਰ ਤਰ੍ਹਾਂ ਦੇ ਵਰਗ ਨੂੰ ਆਲਮੋਸਟ ਇਸ ਵੇਲੇ ਸਪੋਰਟ ਕੀਤਾ ਹੈ, ਲੇਕਿਨ ਜਿਹੜੇ ਵੈਕਸੀਨੇਸ਼ਨ ਦੇ ਵਿੱਚ ਪਿਛੜ ਰਹੇ ਆ, ਇਹ ਕ੍ਰਿਟਿਸਿਜ਼ਮ ਬਹੁਤ ਜ਼ਿਆਦਾ ਹੋ ਰਿਹਾ ਹੈ ਕਿ ਜਿੰਨੀ ਜਲਦੀ ਵੈਕਸੀਨੇਸ਼ਨ ਹੋਣੀ ਚਾਹੀਦੀ ਸੀ, ਜੋ ਅਰਲੀ ਸਟੇਜ 'ਤੇ ਅਸੀਂ ਸਮਝਿਆ ਸੀ ਕਿ ਅਸੀਂ 85 ਮਿਲੀਅਨ ਵੈਕਸੀਨ ਜਿਹੜੇ ਹੈ ਉਹ ਪ੍ਰੋਕਿਓਰ ਕਰ ਲਏ ਹੈ, ਲੇਕਿਨ ਉਹਨਾਂ ਦੀ ਸਪਲਾਈ ਇਜ਼ ਦੀ ਬਿਗੇਸਟ ਚੈਲੰਜ, ਔਰ ਸਪਲਾਈ ਤੋਂ ਬਾਅਦ ਉਹਨਾਂ ਨੂੰ ਲਗਾਉਣਾ ਇਹ ਵੀ ਆਪਣੇ ਆਪ 'ਚ ਇੱਕ ਵੱਡਾ ਚੈਲੰਜ ਹੈ। ਇਹਦੇ 'ਚ ਪਿਛੜ ਰਹੇ ਹਾਂ ਅਸੀਂ ਕਿਤੇ। ਸੋ ਅਸੀਂ ਆਪਣੇ ਵੱਲੋਂ ਦਿਨ ਰਾਤ ਇੱਥੇ ਫੋਕਸ ਕਰ ਰਹੇ ਹਾਂ। ਮਿਨਿਸਟਰ ਆਨੰਦ ਇਜ਼ ਲੀਡਿੰਗ ਦ ਚਾਰਜ ਆਫ ਪ੍ਰੋਕਿਉਰਮੈਂਟ। ਅਸੀਂ ਵਾਅਦਾ ਕੀਤਾ ਸੀਗਾ that we would have 6 million vaccines by the end of March. We've exceeded that. As you said, we're going to ramp up significantly in the coming weeks, working very closely with the provinces. And so ਸਾਡਾ ਇਹੀ ਨੰਬਰ 1 ਫੋਕਸ ਹੈ। ਠੀਕ ਹੈ, ਅਸੀਂ ਇਲੈਕਸ਼ਨ ਦੀ ਗੱਲ ਕਰ ਰਹੇ ਹਾਂ, ਪਾਲਿਸੀ ਦੀ ਗੱਲ ਕਰ ਰਹੇ ਹਾਂ, ਬਟ ਪੈਂਡੈਮਿਕ 'ਚ ਲੋਕਾਂ ਦੀ ਜਾਨਾਂ ਬਚਾਉਣ ਲਈ to flatten the curve, ਸਾਨੂੰ ਪਤਾ ਹੈ ਕਿ the pressure, especially with the variants, is significant for our healthcare system. So we have to protect our healthcare system, we have to protect Canadians, and we have to make sure that we work with the provinces to roll out the vaccines. So this, of course, is a very important area. The Prime Minister and the ministers in the government on a regular, daily basis communicate to Canadians to provide them with updates, because people need to feel confident that we have a plan, and we do, and we're working day in and day out to execute on that. ਲਾਸਟ ਟਾਈਮ ਜਦੋਂ ਇਲੈਕਸ਼ਨ ਹੋਏ ਸੀਗੇ ਤੇ ਮਿਸਟਰ ਡੋਨਲਡ ਟਰੰਪ ਵਾਜ਼ ਦੀ ਪ੍ਰੈਜ਼ੀਡੈਂਟ ਆਫ ਅਮਰੀਕਾ, ਬੜੇ ਚੈਲੰਜਸ ਆ ਰਹੇ ਸੀ ਗਵਰਨਮੈਂਟ ਨੂੰ ਅਮਰੀਕਨ ਐਡਮਿਨਿਸਟ੍ਰੇਸ਼ਨ ਨਾਲ ਡੀਲ ਕਰਨ ਵਾਸਤੇ। ਨਾਓ ਵੀ ਹੈਵ ਜੋ ਬਾਈਡਨ, ਫਾਰ ਬੈਟਰ ਰਿਲੇਸ਼ਨਸ਼ਿਪ ਨੇ ਹੁਣ ਪ੍ਰਾਈਮ ਮਿਨਿਸਟਰ ਦੇ ਉਹਨਾਂ ਦੇ ਨਾਲ। ਸੋ ਕਿਹੜੇ ਉਹ ਇਸ਼ੂਜ਼ ਨੇ ਤੁਸੀਂ ਸਮਝਦੇ ਹੋ ਜਿਹੜੇ ਇਸ ਵਾਰ ਦੇ ਇਲੈਕਸ਼ਨ 'ਚ ਸਭ ਤੋਂ ਟੌਪ ਦੇ ਉੱਤੇ ਹੋਣਗੇ, ਜਾਂ ਲਿਬਰਲ ਪਾਰਟੀ ਕਿਹੜੇ ਇਸ਼ੂਜ਼ ਨੂੰ ਲੈ ਕੇ ਆਏਗੀ ਏਜੰਡੇ ਦੇ ਵਿੱਚ? Yeah, I think economy will be number 1 issue, Virji. Economy and health. People want to know that they are continually supported when it comes to their health, and that the system is designed with the appropriate vaccinations that are required for this pandemic. And going forward, if kal nu koi problem hondi hai, that we have the appropriate systems and measures in place.
And then coming out of this pandemic, ਸਾਨੂੰ ਪਤਾ ਹੈ ਕਿ ਕਿੰਨੇ businesses ਨੂੰ, particularly small businesses, have been impacted by the pandemic. We need to support them. So our number one priority will be the health and well-being of Canadians and focusing on a progressive economic agenda to make sure that the people that lost their jobs have new opportunities and people that are struggling can see economic growth so that they can recover and that their businesses can recover. ਓਕੇ, ਮੇਰੇ ਦੋ ਲਾਸਟ ਕੁਐਸਚਨ ਆ ਨਵਦੀਪ ਜਾਣ ਤੋਂ ਪਹਿਲਾਂ। ਅਨਪ੍ਰੈਸੀਡੈਂਟਡ ਡੈਫੀਸਿਟ ਹੈ ਇਸ ਵੇਲੇ ਬਜਟ ਦੇ ਵਿੱਚ, ਔਰ ਬੜਾ ਵੱਡਾ ਚੈਲੰਜ ਹੋਏਗਾ ਕੋਈ ਵੀ ਨਵੀਂ ਸਰਕਾਰ ਆਏਗੀ, ਵੈਦਰ ਇਟ ਲਿਬਰਲਸ ਕਮ ਬੈਕ ਇਨਟੂ ਪਾਵਰ ਔਰ ਨਾਟ। ਔਰ ਜੇ ਮੈਜੋਰਿਟੀ ਚਾਹੁੰਦੇ ਹੋ ਤਾਂ ਤੁਹਾਡੇ ਲਈ ਥੋੜਾ ਸੌਖਾ ਹੋਏਗਾ ਸਰਕਾਰ ਚਲਾਉਣਾ, ਜੇ ਮੁੜ ਤੋਂ ਮਾਈਨੋਰਿਟੀ ਚਾਹੁੰਦੇ ਹੋ ਤਾਂ ਹੋਰ ਵੀ ਚੈਲੰਜ ਹੋ ਜਾਏਗਾ। ਸੋ ਇੰਨਾ ਵੱਡਾ ਡੈਫੀਸਿਟ ਹੈ, ਹਾਊ ਯੂ ਥਿੰਕ ਸਰਕਾਰ ਇਜ਼ ਗੋਇੰਗ ਟੂ ਕੋਪ ਵਿਦ ਦੈਟ? It's ਸਿਰਫ ਕੈਨੇਡਾ ਦੇ ਵਿੱਚ challenge ਨਹੀਂ ਗੀ, it's a global challenge. Other countries are dealing with unprecedented deficits as well. We had to invest these monies to support Canadians. So the support for Canadians through the SERP program or through the business loans or spending money on our healthcare system, ਇਹ ਬਹੁਤ ਜ਼ਰੂਰੀ ਸੀਗਾ. We saved lots of lives and we saved jobs as well, and it was important. But as you mentioned, going forward, we will be prudent, we will be thoughtful. And ਸਾਡਾ focus ਹੋਣਾ ਹੈ ਕਿ ਜਿਹੜੇ ਵੀ ਅਸੀਂ programs ਲਿਆਉਣੇ ਆ, they are going to be time sensitive. Therefore, ਜਿਹੜਾ ਖਰਚਾ will not be forever. And secondly, as the economy continues to grow, that will generate revenue as well and more economic activity, which will help reduce the deficit. So this will all be laid out in the budget in the coming days. But again, ਸਾਡਾ number one focus here is to protect Canadians and protect their safety, and that's what the budget will reflect. ਓਕੇ, ਮੋਸਟਲੀ ਜਿਹੜੇ ਬੈਨੀਫਿਟਸ ਨੇ ਉਹ ਮਈ ਔਰ ਜੂਨ ਦੇ ਵਿੱਚ ਖਤਮ ਹੋਣ ਜਾ ਰਹੇ ਹੈ। ਇਹਨਾਂ ਬੈਨੀਫਿਟਸ ਨੇ ਬਿਜ਼ਨਸਿਸ ਨੂੰ ਬਹੁਤ ਬਚਾਇਆ ਹੈ। ਕੱਲ੍ਹ ਦੀ ਜਿਹੜੀ ਨਿਊਜ਼ ਹੈ ਪਰਸੋਂ ਦੀ ਕਿ 3 ਲੱਖ ਨਵੀਆਂ ਜੌਬਸ ਉਲਟਾ ਕ੍ਰੀਏਟ ਹੋਈਆਂ ਹੈ, ਆਪਣਾ ਅਨਐਮਪਲੋਇਮੈਂਟ ਰੇਟ ਥੱਲੇ ਆਇਆ ਹੈ। ਤੋ ਦਿਸ wage subsidy, rent subsidy, all these benefits are helping the small businesses particularly, no question about that. ਪਰ ਕੀ ਉਮੀਦ ਕਰਦੇ ਹਾਂ ਕਿ ਜੂਨ ਤੋਂ ਬਾਅਦ, ਕਿਉਂਕਿ ਜੋ ਆਪਣਾ ਵੈਕਸੀਨੇਸ਼ਨ ਡਿਲੇ ਹੋ ਰਿਹਾ ਹੈ, can we expect more these kind of measures in future also? So I don't know what's going to be in the budget, Veerji. So I'm confident that the Prime Minister and the Deputy Prime Minister and Finance Minister, Chrystia Freeland, have been very clear that they will do whatever it takes to help businesses and Canadians throughout this pandemic. We've demonstrated that without any hesitation to support them. And I believe that will be our posture going forward. We will protect Canadians. We don't know how long this pandemic is going to play out. But ਜਿੱਥੇ ਵੀ ਲੋਕਾਂ ਨੂੰ ਲੋੜ ਪਈ, ਜਿੱਥੇ ਵੀ ਉਹਨਾਂ ਨੂੰ ਸਾਥ ਦੇਣ ਦੀ ਲੋੜ ਪਈ, ਅਸੀਂ ਹਮੇਸ਼ਾ ਹੀ ਖੜੇ ਰਹੇ ਤੇ ਖੜੇ ਰਹੋਗੇ। ਐਂਡ ਤੁਸੀਂ ਬ੍ਰੇਕ ਲੈ ਲਈ ਹੈ, ਆਈ ਥਿੰਕ ਥੋੜਾ ਤੇ ਰਿਲੀਫ ਮਿਲਿਆ ਹੋਏਗਾ ਇਸ ਬ੍ਰੇਕ 'ਚ। ਯੂ ਆਰ ਬੈਕ ਇਨ ਐਕਸ਼ਨ। ਸੋ ਵਾਟ ਵੀ ਸੀ ਇਨ ਫਿਊਚਰ of Navdeep Bains now after the election, whenever they happen, what are you planning after elections? ਹਜੇ ਕੋਈ plan finalize ਨਹੀਂ ਹੋਇਆ. I'm still the member of parliament for Mississauga Malton. ਜਿੱਦਾਂ ਤੁਸੀਂ ਸ਼ੁਰੂ 'ਚ mention ਕੀਤਾ ਹੈ, spending a lot more time with my daughters and my wife, which is a huge blessing, and serving the local community here in Mississauga Malton. And that's my primary focus. Then of course, like you said, ਜਦੋਂ election ਹੁੰਦੀ ਹੈ, to support the Prime Minister and the team in that efforts. And then after that, I'll figure out what the next steps will be, but nothing has been finalized yet. ਓਕੇ ਨਵਦੀਪ, ਥੈਂਕ ਯੂ ਸੋ ਮਚ। ਔਰ ਤੁਸੀਂ ਆਪਣਾ ਇੱਕ ਵੱਖਰਾ ਸਥਾਨ ਬਣਾਇਆ ਹੈ ਕੈਨੇਡੀਅਨ ਪੋਲਿਟਿਕਸ ਦੇ ਵਿੱਚ, ਇਹਦੇ 'ਚ ਕੋਈ ਕੁਐਸਚਨ ਨਹੀਂ ਹੈ। ਤੁਹਾਡੇ ਕੋਲ ਐਕਸਪੀਰੀਅੰਸ ਹੈ ਔਰ ਬਹੁਤ ਹੀ ਵੈਲ ਤੁਸੀਂ ਰਿਸਪੈਕਟਡ ਹੋ ਆਪਣੀ ਪਾਰਟੀ ਦੇ ਵਿੱਚ। ਕੋ-ਚੇਅਰ ਦੀ, ਨੈਸ਼ਨਲ ਕੋ-ਚੇਅਰ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਆਈ ਐਮ ਸ਼ੋਰ ਕਿ ਅਗਰ ਤੁਸੀਂ ਮੁੜ ਤੋਂ ਸਰਕਾਰ ਬਣਾਉਣ ਵਿੱਚ ਕਾਮਯਾਬ ਹੁੰਦੇ ਹੋ ਆਪਣੀ ਪਾਰਟੀ ਦੀ, ਤਾਂ ਪਾਰਟੀ ਇਜ਼ ਨਾਟ ਗੋਇੰਗ ਟੂ ਲੈਟ ਯੂ ਗੋ ਲਾਈਕ ਦਿਸ। So we wish you good luck. Let's see. Let's hope for the best. Thank you very much. I really appreciate it. Thank you so much. तो ਇਹ ਸੀ ਸਾਡੀ ਖਾਸ ਗੱਲਬਾਤ ਨਵਦੀਪ ਬੈਂਸ ਹੋਰਾਂ ਦੇ ਨਾਲ, ਜਿਨ੍ਹਾਂ ਨੂੰ ਨੈਸ਼ਨਲ ਕੋ-ਚੇਅਰ ਬਣਾਇਆ ਗਿਆ ਹੈ ਲਿਬਰਲ ਪਾਰਟੀ ਵੱਲੋਂ। ਇਲੈਕਸ਼ਨ ਜਦੋਂ ਵੀ ਹੋਣਗੇ ਉਹਨਾਂ ਦੀ ਰਹਿਨੁਮਾਈ 'ਚ ਹੋਣਗੇ, ਉਹਨਾਂ ਦੀ ਦੇਖ ਰੇਖ 'ਚ ਹੋਣਗੇ। ਜ਼ਿੰਮੇਵਾਰੀ ਵੱਡੀ ਹੈ। ਔਰ ਕੀ ਇਲੈਕਸ਼ਨ ਤੋਂ ਬਾਅਦ ਅਗਰ ਲਿਬਰਲ ਪਾਰਟੀ ਮੁੜ ਤੋਂ ਚੋਣ ਜਿੱਤ ਜਾਂਦੀ ਹੈ, ਮਾਈਨੋਰਿਟੀ ਔਰ ਮੈਜੋਰਿਟੀ ਜਿਹੜੀ ਵੀ ਸਰਕਾਰ ਆਉਂਦੀ ਹੈ, ਨਵਦੀਪ ਬੈਂਸ ਦਾ ਰੋਲ ਫਿਰ ਕੀ ਹੋਏਗਾ ਉਹਨਾਂ ਨੇ ਸਪਸ਼ਟ ਤਾਂ ਨਹੀਂ ਕੀਤਾ, ਪਰ ਸਾਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਹੋਰ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਸ਼ਾਇਦ ਮੁੜ ਤੋਂ ਮਿਲੇ। ਲੇਕਿਨ ਇਸ ਵੇਲੇ ਸਭ ਤੋਂ ਵੱਡਾ ਸਵਾਲ ਸਾਡੇ ਮੁਲਕ ਲਈ ਇਹ ਹੈ ਕਿ ਲਗਭਗ $400 ਬਿਲੀਅਨ ਦਾ ਜਿਹੜਾ ਡੈਫੀਸਿਟ ਹੈ, ਉਹ ਅਗਲੀ ਸਰਕਾਰ ਜਿਹੜੀ ਵੀ ਬਣੇਗੀ ਕਿਸ ਤਰ੍ਹਾਂ ਉਹਦੇ ਨਾਲ ਡੀਲ ਕਰੇਗੀ। ਇੱਕ ਤਾਂ ਇਹ ਬੜਾ ਵੱਡਾ ਸਵਾਲ ਹੈ। ਦੂਸਰਾ, ਜਿਹੜੇ ਮੈਜ਼ਰਸ ਲਏ ਜਾ ਰਹੇ ਆ, ਵੇਜ ਸਬਸਿਡੀ, ਰੈਂਟ ਸਬਸਿਡੀ
ਔਰ ਇੰਡੀਵਿਜੂਅਲ ਲੋਕਾਂ ਨੂੰ ਜੋ ਸਰਵ ਵਰਗੇ ਪ੍ਰੋਗਰਾਮ ਦਿੱਤੇ ਗਏ ਸੀ, ਇਲੈਕਸ਼ਨ ਦੇ ਦੌਰਾਨ ਖਰਚਾ ਹੋਏਗਾ, ਇਸ ਤੋਂ ਪਹਿਲਾਂ ਵੈਕਸੀਨੇਸ਼ਨ ਵੀ ਡਿਲੇ ਹੋ ਰਹੀ ਹੈ। ਤਾਂ ਕੀ ਇਹ ਸਭ ਨੂੰ ਦੇਖਦਿਆਂ ਹੋਇਆਂ ਇਹ ਜਿਹੜੇ ਬੈਨੀਫਿਟਸ ਨੇ ਇਹ ਕੰਟੀਨਿਊ ਰਹਿਣਗੇ ਕਿ ਨਹੀਂ ਜੂਨ ਤੋਂ ਬਾਅਦ ਵੀ, ਇਹ ਵੀ ਇੱਕ ਆਪਣੇ ਆਪ 'ਚ ਵੱਡਾ ਸਵਾਲ ਹੈ। ਅਤੇ ਸਭ ਤੋਂ ਵੱਡਾ ਸਵਾਲ ਫਿਲਹਾਲ ਇਹ ਹੈ ਕਿ ਬਜਟ ਪਾਸ ਹੋਏਗਾ ਕਿ ਨਹੀਂ ਜੋ ਲਿਬਰਲ ਸਰਕਾਰ ਲੈ ਕੇ ਆਏਗੀ, ਅਤੇ ਕੀ ਇਲੈਕਸ਼ਨ ਆਉਣਗੇ ਉਸ ਤੋਂ ਬਾਅਦ। ਇਹ ਸਾਰੇ ਸਵਾਲ ਨੇ ਜਿਨ੍ਹਾਂ ਦੇ ਅਸੀਂ ਕੁਝ ਹੱਦ ਤੱਕ ਆਨਸਰ ਨਵਦੀਪ ਬਾਂਸ ਤੋਂ ਲੈਣ ਦੀ ਕੋਸ਼ਿਸ਼ ਕੀਤੀ।